ਮੋਗੇ ਤੋਂ ਇੱਕ ਖਤਰਨਾਕ ਸੀਸੀਟੀਵੀ ਤਸਵੀਰ ਸਾਹਮਣੇ ਆਈ ਹੈ ਜਿਸ ਵਿੱਚ ਇੱਕ ਔਰਤ ਦਾ ਖੜੀ ਹੋਈ ਜੈਗੁਆਰ ਗੱਡੀ ਦੀ ਰੇਸ ਉੱਤੇ ਅਚਾਨਕ ਪੈਰ ਆ ਜਾਂਦਾ ਹੈ। ਗੱਡੀ ਦਾ ਬੈਕ ਗੇਅਰ ਪਹਿਲਾਂ ਤੋਂ ਪਿਆ ਹੋਣ ਕਰਕੇ ਗੱਡੀ ਤੇਜ਼ ਰਫ਼ਤਾਰ ਨਾਲ ਬੈਕ ਹੁੰਦੀ ਹੈ ਅਤੇ ਇੱਕ ਖੜੀ ਹੋਈ ਐਕਟਿਵਾ ਨਾਲ ਟਕਰਾ ਕੇ ਤੇਜ਼ੀ ਨਾਲ ਪਿੱਛੇ ਵੱਲ ਵੱਧਦੀ ਹੈ, ਜਿਸ ਤੋਂ ਬਾਅਦ ਉਹ ਇੱਕ ਮੋਟਰਸਾਈਕਲ ਸਵਾਰ ਵਿਅਕਤੀ ਦੇ ਨਾਲ ਲੱਗਦੀ ਹੈ, ਪਰ ਮੋਟਰਸਾਈਕਲ ਸਵਾਰ ਬਚ ਜਾਂਦਾ ਹੈ। ਤੇਜ਼ੀ ਨਾਲ ਬੈਕ ਹੁੰਦੀ ਹੋਈ ਗੱਡੀ ਜਾ ਕੇ ਬਿਜਲੀ ਦੇ ਖੰਭੇ ਵਿੱਚ ਵੱਜ ਜਾਂਦੀ ਹੈ, ਪਰ ਚੰਗੀ ਗੱਲ ਇਹ ਰਹੀ ਕਿ ਇਸ ਹਾਦਸੇ ਵਿੱਚ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਮੌਕੇ ਤੇ ਮੌਜੂਦ ਲੋਕਾਂ ਨੇ ਦੱਸਿਆ ਕਿ ਇਸ ਹਾਦਸੇ ਵਿੱਚ ਕਿਸੇ ਦੀ ਵੀ ਕੋਈ ਗਲਤੀ ਨਹੀਂ ਸੀ, ਇਹ ਘਟਨਾ ਅਚਾਨਕ ਵਾਪਰੀ ਹੈ ਅਤੇ ਜਾਨ ਮਾਲ ਸਭ ਸੁਰੱਖਿਅਤ ਨੇ। ਮੇਰਾ ਨਾਮ ਜੀ ਦੀਪੂ ਸੋਤਾ। ਦੀਪੂ ਜੀ, ਕੀ ਗੱਲ ਹੋਈ ਅੱਜ ਇੱਥੇ ਜਿਹੜੀ ਗੱਡੀ? ਇਹ ਜੀ, ਇਹ ਆਪਣੇ ਅੰਮ੍ਰਿਤਸਰ ਤੋਂ ਰਾਤ ਸਾਡੇ ਹੋਟਲ ਦੇ ਵਿੱਚ ਕਸਟਮਰ ਆਏ ਸੀਗੇ ਠਹਿਰਨ ਵਾਸਤੇ। ਮੋਰਨਿੰਗ ਇਹਨਾਂ ਨੇ ਜਾਣਾ ਸੀਗਾ, ਜਦੋਂ ਜਾਣ ਲੱਗੇ ਤਾਂ ਕੋਈ ਲੇਡੀ ਸੀਗੀ ਇਹਨਾਂ ਦੀ, ਵੈਸੇ ਉਹ ਅਗਲੀ ਸੀਟ 'ਤੇ ਬੈਠ ਗਏ ਆ ਕੇ, ਅਤੇ ਉਹ ਕਿਤੇ ਬੈਠੇ ਬੈਠੇ ਉਹਨਾਂ ਦਾ ਪੈਰ ਜੋ ਰੇਸ 'ਤੇ ਚਲਾ ਗਿਆ ਅਤੇ ਉਸ ਕਰਕੇ ਬੈਕ ਗੇਅਰ ਪੈਨ ਕਰਕੇ ਗੱਡੀ ਬੈਕ ਹੋ ਗਈ, ਉਹਦੇ ਕਰਕੇ ਯਾਨੀ ਕਿ ਆਪਣਾ ਬਿਜਲੀ ਵਾਲਾ ਖੰਭਾ ਸੀ ਉਸ 'ਚ ਜਾ ਕੇ ਵੱਜੀ, ਐਕਟਿਵਾ ਦਾ ਨੁਕਸਾਨ ਹੋ ਗਿਆ ਵਾ, ਅਤੇ ਉਹਦੇ ਕਰਕੇ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਬਚਾ ਰਿਹਾ ਜਾਨੀ। ਹਾਂਜੀ ਹਾਂਜੀ, ਜਾਨੀ ਨੁਕਸਾਨ ਤੋਂ ਬਚਾ ਰਿਹਾ। ਅਚਾਨਕ ਹੀ ਹੋਇਆ? ਇਹ ਅਚਾਨਕ ਹੀ ਹੋਇਆ ਜੀ, ਕੋਈ ਗਲਤੀ ਨਹੀਂ ਸੀ ਕਿਸੇ ਦੀ। ਵਿਚਾਰੀ ਉਹ ਲੇਡੀ ਸੀ, ਉਹਦਾ ਪੈਰ ਗਲਤੀ ਦੇ ਨਾਲ ਰੇਸ 'ਤੇ ਚਲਾ ਗਿਆ, ਗੱਡੀ ਸਟਾਰਟ ਸੀ ਉਹ, ਤਾਂ ਕਰਕੇ ਬੇਗੈਪ ਪਿਆ ਹੋਇਆ ਸੀਗਾ, ਗੱਡੀ ਬੈਕ ਹੋ ਗਈ। ਮੋਗੇ ਤੋਂ ਇੱਕ ਖਤਰਨਾਕ ਸੀਸੀਟੀਵੀ ਤਸਵੀਰ ਸਾਹਮਣੇ ਆਈ ਹੈ ਜਿਸ ਵਿੱਚ ਇੱਕ ਔਰਤ ਦਾ ਖੜੀ ਹੋਈ ਜੈਗੁਆਰ ਗੱਡੀ ਦੀ ਰੇਸ ਉੱਤੇ ਅਚਾਨਕ ਪੈਰ ਆ ਜਾਂਦਾ ਹੈ। ਗੱਡੀ ਦਾ ਬੈਕ ਗੇਅਰ ਪਹਿਲਾਂ ਤੋਂ ਪਿਆ ਹੋਣ ਕਰਕੇ ਗੱਡੀ ਤੇਜ਼ ਰਫ਼ਤਾਰ ਨਾਲ ਬੈਕ ਹੁੰਦੀ ਹੈ ਅਤੇ ਇੱਕ ਖੜੀ ਹੋਈ ਐਕਟਿਵਾ ਨਾਲ ਟਕਰਾ ਕੇ ਤੇਜ਼ੀ ਨਾਲ ਪਿੱਛੇ ਵੱਲ ਵੱਧਦੀ ਹੈ, ਜਿਸ ਤੋਂ ਬਾਅਦ ਉਹ ਇੱਕ ਮੋਟਰਸਾਈਕਲ ਸਵਾਰ ਵਿਅਕਤੀ ਦੇ ਨਾਲ ਲੱਗਦੀ ਹੈ, ਪਰ ਮੋਟਰਸਾਈਕਲ ਸਵਾਰ ਬਚ ਜਾਂਦਾ ਹੈ। ਤੇਜ਼ੀ ਨਾਲ ਬੈਕ ਹੁੰਦੀ ਹੋਈ ਗੱਡੀ ਜਾ ਕੇ ਬਿਜਲੀ ਦੇ ਖੰਭੇ ਵਿੱਚ ਵੱਜ ਜਾਂਦੀ ਹੈ, ਪਰ ਚੰਗੀ ਗੱਲ ਇਹ ਰਹੀ ਕਿ ਇਸ ਹਾਦਸੇ ਵਿੱਚ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਮੌਕੇ ਤੇ ਮੌਜੂਦ ਲੋਕਾਂ ਨੇ ਦੱਸਿਆ ਕਿ ਇਸ ਹਾਦਸੇ ਵਿੱਚ ਕਿਸੇ ਦੀ ਵੀ ਕੋਈ ਗਲਤੀ ਨਹੀਂ ਸੀ, ਇਹ ਘਟਨਾ ਅਚਾਨਕ ਵਾਪਰੀ ਹੈ ਅਤੇ ਜਾਨ ਮਾਲ ਸਭ ਸੁਰੱਖਿਅਤ ਨੇ। ਮੇਰਾ ਨਾਮ ਜੀ ਦੀਪੂ ਸੋਤਾ। ਦੀਪੂ ਜੀ, ਕੀ ਗੱਲ ਹੋਈ ਅੱਜ ਇੱਥੇ ਜਿਹੜੀ ਗੱਡੀ? ਇਹ ਜੀ, ਇਹ ਆਪਣੇ ਅੰਮ੍ਰਿਤਸਰ ਤੋਂ ਰਾਤ ਸਾਡੇ ਹੋਟਲ ਦੇ ਵਿੱਚ ਕਸਟਮਰ ਆਏ ਸੀਗੇ ਠਹਿਰਨ ਵਾਸਤੇ। ਮੋਰਨਿੰਗ ਇਹਨਾਂ ਨੇ ਜਾਣਾ ਸੀਗਾ, ਜਦੋਂ ਜਾਣ ਲੱਗੇ ਤਾਂ ਕੋਈ ਲੇਡੀ ਸੀਗੀ ਇਹਨਾਂ ਦੀ, ਵੈਸੇ ਉਹ ਅਗਲੀ ਸੀਟ 'ਤੇ ਬੈਠ ਗਏ ਆ ਕੇ, ਅਤੇ ਉਹ ਕਿਤੇ ਬੈਠੇ ਬੈਠੇ ਉਹਨਾਂ ਦਾ ਪੈਰ ਜੋ ਰੇਸ 'ਤੇ ਚਲਾ ਗਿਆ ਅਤੇ ਉਸ ਕਰਕੇ ਬੈਕ ਗੇਅਰ ਪੈਨ ਕਰਕੇ ਗੱਡੀ ਬੈਕ ਹੋ ਗਈ, ਉਹਦੇ ਕਰਕੇ ਯਾਨੀ ਕਿ ਆਪਣਾ ਬਿਜਲੀ ਵਾਲਾ ਖੰਭਾ ਸੀ ਉਸ 'ਚ ਜਾ ਕੇ ਵੱਜੀ, ਐਕਟਿਵਾ ਦਾ ਨੁਕਸਾਨ ਹੋ ਗਿਆ ਵਾ, ਅਤੇ ਉਹਦੇ ਕਰਕੇ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਬਚਾ ਰਿਹਾ ਜਾਨੀ। ਹਾਂਜੀ ਹਾਂਜੀ, ਜਾਨੀ ਨੁਕਸਾਨ ਤੋਂ ਬਚਾ ਰਿਹਾ। ਅਚਾਨਕ ਹੀ ਹੋਇਆ? ਇਹ ਅਚਾਨਕ ਹੀ ਹੋਇਆ ਜੀ, ਕੋਈ ਗਲਤੀ ਨਹੀਂ ਸੀ ਕਿਸੇ ਦੀ। ਵਿਚਾਰੀ ਉਹ ਲੇਡੀ ਸੀ, ਉਹਦਾ ਪੈਰ ਗਲਤੀ ਦੇ ਨਾਲ ਰੇਸ 'ਤੇ ਚਲਾ ਗਿਆ, ਗੱਡੀ ਸਟਾਰਟ ਸੀ ਉਹ, ਤਾਂ ਕਰਕੇ ਬੇਗੈਪ ਪਿਆ ਹੋਇਆ ਸੀਗਾ, ਗੱਡੀ ਬੈਕ ਹੋ ਗਈ।